ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਮੌਜੂਦ ਹੈ ਜੀ ਮੁੱਲਾਪੁਰ ਥਾਣਾ ਮੋਹਾਲੀ ਸ਼ਹਿਰ ਦੇ ਵੱਡੇ ਕਸਬਾ ਮੁੱਲਾਪੁਰ ਥਾਣੇ ਦੇ ਵਿੱਚ, ਜਿੱਥੇ ਕਿ ਕਈ ਪਿੰਡਾਂ ਦੇ ਲੋਕ ਅੱਜ ਇਕੱਠੇ ਹੋਏ ਨੇ, ਇਕੱਠੇ ਹੋ ਕੇ ਥਾਣੇ ਦਾ ਘਿਰਾਓ ਕੀਤਾ ਹੈ। ਸੋ ਕਿਉਂ ਕੀਤਾ ਹੈ, ਕੀ ਕਾਰਨ ਆ, ਉਹ ਵੀ ਗੱਲਬਾਤ ਕਰਦੇ ਹੈ। ਭਾਜੀ ਅੱਜ ਤੁਸੀਂ ਥਾਣੇ ਦੇ ਵਿੱਚ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ, ਕੀ ਕਾਰਨ ਹੈ, ਕਿਉਂ ਕੀਤਾ ਹੈ? ਦੇਖੋ ਜੀ, ਅਸੀਂ ਇਹਨਾਂ ਦੇ ਸਤਾਏ ਵੇ ਮਜਬੂਰ ਹੋ ਕੇ ਆਏ ਹਾਂ ਜੀ। ਸਵੇਰੇ ਗੁਰੂ ਘਰ ਵਿੱਚ ਅੰਮ੍ਰਿਤ ਵੇਲੇ ਨਿਤਨੇਮ ਦਾ ਪਾਠ ਹੋ ਰਿਹਾ ਹੁੰਦਾ ਹੈ ਜੀ। ਥਾਣੇ ਤੋਂ ਮੁਲਾਜ਼ਮ ਆਉਂਦੇ ਆ ਜੀ, ਉਹ ਭੱਦੀ ਸ਼ਬਦਾਵਲੀ ਵਰਤਦੇ, ਓਏ ਬੰਦ ਕਰੋ, ਇਹਨੂੰ ਬੰਦ ਕਰੋ ਜੀ। ਦੱਸੋ ਪੰਜਾਬ 'ਚ ਇਹ ਗੁੰਡਾ ਰਾਜ ਨਹੀਂ, ਹੋਰ ਕਿਆ ਹੈ? ਜਦਕਿ ਸੁੱਖ ਸ਼ਾਂਤੀ ਨਾਲ ਗੁਰੂ ਦਾ ਨਾਮ ਲੈਣਾ ਕੋਈ ਗੁਨਾਹ ਹੋ ਗਿਆ। ਅੱਧਾ ਘੰਟਾ ਸਾਨੂੰ ਸਵੇਰੇ, ਅੱਧਾ ਪੌਣਾ ਘੰਟਾ ਸ਼ਾਮ ਨੂੰ ਲੱਗਦਾ ਹੈ ਜੀ। ਜੇ ਆ ਵੀ ਨਹੀਂ, ਹੁਣ ਇਹਨਾਂ ਨੇ ਪੰਜਾਬ 'ਚ ਸਾਨੂੰ ਬਾਣੀ ਨਾਲ, ਬਾਣੀ ਤੇ ਬਾਣੇ ਨਾਲ ਨਹੀਂ ਜੋੜਨ ਦੇਣਾ। ਪੰਜਾਬ 'ਚ ਤਾਂ ਪਹਿਲਾਂ ਹੀ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਜੀ। ਦੱਸੋ ਕੋਈ ਮਾੜਾ ਕੰਮ ਹੈ, ਜਿਹੜਾ ਕੋਈ ਬਾਣੀ ਪੜ੍ਹਦਾ ਹੈ ਉਹਨੂੰ ਉਹਦੀ ਬਾਣੀ ਵੀ ਬੰਦ ਕਰਾ ਰਹੇ ਜੀ। ਨਾਲ ਇਹਦੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਜੀ। ਸਾਡੇ ਪਿੰਡ ਲਾਊਡ ਸਪੀਕਰ ਦੀ ਆਵਾਜ਼, ਸਾਡੇ ਜਿਹੜੇ ਥੋੜ੍ਹੇ ਬਹੁਤੇ ਮਤਲਬ ਬਾਉਂਡਰੀ ਪਰ ਘਰ ਰਹਿੰਦੇ ਹਾਂ ਜੀ, ਕਹਿ ਲਓ ਫਿਰਮੀ ਪਰ, ਉਹਨਾਂ ਨੂੰ ਤੱਕ ਆਵਾਜ਼ ਮਸੋ ਜਾਂਦੀ ਹੈ ਜੀ। ਇਹ ਕਹਿੰਦੇ ਤੁਹਾਡੇ ਸਪੀਕਰ ਦੀ ਆਵਾਜ਼ ਬਹੁਤ ਹੈ ਜੀ, ਜਦਕਿ ਬਹਾਨਾ ਬਣਾਇਆ ਗਿਆ ਜੀ। ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਇੱਕ ਜ਼ਰੀਆ ਬਣਾਇਆ ਹੋਇਆ ਇਹਨਾਂ ਨੇ। ਸਿੱਖ ਕੌਮ ਨਾਲ ਧੱਕਾ ਹੈ ਜੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਹੈ ਜੀ। ਇਹ ਦਿਨਾਂ 'ਚ ਤਾਂ ਸਾਨੂੰ ਵੱਧ ਤੋਂ ਵੱਧ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਆਉਂਦਾ ਹੈ, ਵੱਧ ਤੋਂ ਵੱਧ ਆਪਣੇ ਘਰਾਂ 'ਚ ਵੀ ਬਾਣੀ ਦਾ ਪ੍ਰਚਾਰ ਕਰੋ, ਪਾਠ ਕਰੋ। ਇਹ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਜ਼ਿਆਦਾ ਕਿਉਂ ਆਉਂਦੇ ਜੀ, ਇਹ ਤਾਂ ਹੁਣ ਇਹਨਾਂ ਇਹੀ ਦੱਸ ਸਕਦੇ ਹਾਂ ਵੀ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਇਹਨਾਂ ਨੂੰ ਕਿਆ ਤਕਲੀਫ ਹੁੰਦੀ ਹੈ ਜੀ। ਤੁਸੀਂ ਦੇਖੋ ਸਾਡੇ ਲਾਗ ਉਹ ਮੈਕਸ 'ਚ 5-6 ਦਿਨ ਹੋ ਗਏ ਜੀ, ਉੱਥੇ ਇੰਨੀ ਦੱਬ ਦੱਬ ਕੇ ਰਾਤ ਨੂੰ ਲੱਚਰ ਗੀਤ ਪੂਰਾ ਰਾਤ ਗਾਹ ਪੈਂਦਾ ਜੀ। ਕੋਈ ਉਹਨਾਂ ਨੂੰ ਰੋਕਦਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੁਛ ਨਹੀਂ। ਗੁਰੂ ਘਰ ਤੋਂ ਇਹਨਾਂ ਨੂੰ ਪਤਾ ਨਹੀਂ ਕਿਆ ਤਕਲੀਫ ਹੈ ਜੀ, ਕਿਆ ਨਹੀਂ, ਇਹ ਤਾਂ ਇਹੀ ਦੱਸ ਸਕਦੇ ਜੀ। ਸੋ ਕਈ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਨੇ, ਜੋ ਜਿਸ ਦੇ ਵਿੱਚ ਮੁੱਲਾਪੁਰ, ਫਿਰੋਜ਼ਪੁਰ, ਸਲਾਮਤਪੁਰ ਅਤੇ ਪੜੋਲ ਦੇ ਲੋਕ, ਸਰਪੰਚ, ਨੌਜਵਾਨ ਭੜੌਂਜਿਆਂ ਦੇ ਇਕੱਠੇ ਹੋ ਕੇ ਆਏ ਨੇ। ਸੋ ਮੁੱਲਾਪੁਰ ਦੇ ਵੀ ਨੌਜਵਾਨ ਇੱਥੇ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਵੀ ਸਪੀਕਰ ਪੁਲਿਸ ਵਾਲਿਆਂ ਦੇ ਵੱਲੋਂ ਬੰਦ ਕਰਵਾਏ ਜਾਂਦੇ ਆ? ਪਰਸੋਂ ਸਾਡੇ ਨਾ ਪ੍ਰੋਗਰਾਮ ਸੀਗਾ, ਧਾਰਮਿਕ ਪ੍ਰੋਗਰਾਮ ਸੀਗਾ, ਪਿੰਡ ਦਾ ਸਾਂਝਾ ਪ੍ਰੋਗਰਾਮ ਹਰ ਮਹੀਨੇ ਹੁੰਦਾ ਹੈ। ਪਤਾ ਨਹੀਂ ਕਿਸ ਨੇ ਸ਼ਿਕਾਇਤ ਕਰੀ, ਜਦੋਂ ਵੀ ਕਹਿੰਦੇ ਇੱਕੋ ਸੀਟੀ 'ਚੋਂ ਕੰਪਲੇਂਟ ਆ ਗਈ ਜੀ, ਕੁਛ ਹੋ ਗਿਆ, 9:30 ਆ ਕੇ ਸਪੀਕਰ ਬੰਦ ਕਰਾ ਤੇ, 9:30 ਆ ਗਏ, 9:30 ਕੋਈ ਤੁੱਕ ਨਹੀਂ ਬਣਦਾ ਚੰਡੀਗੜ੍ਹ 'ਚ, ਫਿਰ ਵੀ 10:30 ਵਜੇ ਤੱਕ ਚੱਲਦੇ ਰਹਿੰਦੇ ਹੈ। ਅਗਰ ਚੰਡੀਗੜ੍ਹ ਲਾਅ ਮਤਲਬ ਲਾਅ ਇੱਥੇ ਪਾਸ ਕਰਨਾ, ਚੰਡੀਗੜ੍ਹ ਸਲਿਊਸ਼ਨ ਵੀ ਦਿਓ, ਸਾਨੂੰ ਕੋਈ ਸਹੂਲਤਾਂ ਤਾਂ ਹੈ ਨਹੀਂ, ਹੈ ਨਾ। ਚੰਡੀਗੜ੍ਹ ਸ਼ਾਸਨ ਸ਼ਹਿਰਾਂ ਵਾਲਾ ਮਾਹੌਲ ਪੈਦਾ ਕਰਨਾ ਚਾਹੁੰਦੇ, ਏਦਾਂ ਤਾਂ ਕੁਛ ਹੋ ਨਹੀਂ। ਪਿੰਡਾਂ 'ਚ ਹੈ, ਗੁਰਦੁਆਰਾ ਸਾਹਿਬ ਹੈ, ਮੰਦਰਾਂ 'ਚ ਕੀਰਤਨ ਹੋਣੇ ਹੀ ਹੋਣੇ, ਇਹ ਪਿੱਛੇ ਦੇ ਹੁੰਦੇ ਐਂ ਹੁੰਦੇ ਰਹਿਣੇ ਹੈ। ਜਾਗਰਣ ਹੈ, ਸਾਰੀ ਰਾਤ ਦਾ ਜਾਗਰਣ ਤਾਂ ਹੀ ਮੰਨਿਆ ਜਾਂਦਾ ਹੈ, ਉਹਨੂੰ ਜਾਗਰਣ ਕਹਿ ਨਹੀਂ ਸਕਦੇ ਸਾਰੀ ਰਾਤ ਨਾ ਚੱਲੇ, ਉਹ ਜੋ ਸਪੀਕਰੇ ਬੰਦ ਕਰ ਦੋ ਤਾਂ ਕਿਆ ਫਾਇਦਾ ਫਿਰ? ਜਿਹੜੇ ਬੰਦੇ ਬਜ਼ੁਰਗ ਘਰ 'ਤੇ ਉੱਠ ਕੇ ਨਹੀਂ ਆ ਸਕਦੇ, ਉਹਨਾਂ ਦੇ ਕੰਨਾਂ 'ਚ ਕਿੱਦਾਂ ਪਊਗੀ ਆਵਾਜ਼, ਕਿੱਦਾਂ ਜਾਊਗੀ? ਸਪੀਕਰਾਂ ਦੇ ਥਰੂ ਜਾਂਦੀ ਹੈ। ਹੁਣ ਪਾਠ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ 'ਚ ਪਾਠ ਸ਼ੁਰੂ ਹੁੰਦਾ ਹੈ, ਉਹ ਕਿੱਦਾਂ ਸ਼ੁਰੂ ਹੁੰਦਾ? ਸਵੇਰੇ ਸਪੀਕਰਾਂ 'ਚ ਬੋਲਿਆ ਜਾ, ਤਾਂ ਹੀ ਲੋਕਾਂ ਨੂੰ ਪਤਾ ਲੱਗਦਾ ਕਿ ਦਿਨ ਚੜ੍ਹ ਗਿਆ। ਕੀ ਲੱਗਦਾ ਹੈ ਤੁਹਾਨੂੰ ਵੀ ਪੁਲਿਸ ਵੱਲੋਂ ਕਿਉਂ ਕੀਤਾ ਜਾ ਰਿਹਾ ਹੈ? ਹੁਣ ਤਾਂ ਪੁਲਿਸ ਪ੍ਰਸ਼ਾਸਨ ਦੱਸੂਗਾ ਨਾ, ਹੁਣ ਕੰਪਲੇਂਟ ਜਿਹਨੇ ਕਰੀ ਹੈ ਨਾ, ਉਹ ਚਿਹਰਾ ਸਾਹਮਣੇ ਆਉਂਦਾ। ਅਸੀਂ ਪਰਸੋਂ ਮਿੰਨਤਾਂ ਕਰ ਲਿਆ ਕਿ ਤੁਸੀਂ ਆ ਤਾਂ ਗਏ 9:30 ਬੰਦ ਕਰਾਉਣ, ਤੁਸੀਂ ਸਾਨੂੰ ਇਹ ਤਾਂ ਦੱਸੋ ਵੀ ਬੰਦ ਕਿਹਨੇ ਕਰਾਈ ਹੈ? ਹੁਣ ਤੁਸੀਂ ਪਿੰਡ ਦੇ ਅੰਦਰ ਧਰਮਸ਼ਾਲਾ ਦੇ ਅੰਦਰ ਪ੍ਰੋਗਰਾਮ ਚੱਲ ਰਿਹਾ, ਪਿੰਡ ਦਾ ਸਾਂਝਾ ਪ੍ਰੋਗਰਾਮ ਸੀਗਾ, ਆਵਾਜ਼ ਕਹਿੰਦੇ ਜਾ ਰਹੀ ਇੱਕੋ ਸਿਟੀ, ਇੱਕੋ ਸਿਟੀ ਕਹਿੰਦੇ ਆਵਾਜ਼ ਜਾ ਰਹੀ ਹੈ। ਹਾਲਾਂਕਿ ਅਸੀਂ ਆਪਣੇ ਮੁੰਡੇ ਹੀ ਭੇਜੇ ਵੀ ਦੇਖੋ ਕਿੱਥੇ ਤਾਂ ਖੇੜਾ ਨਹੀਂ ਕਰੋਸ ਹੋਇਆ ਜੀ, ਸਾਡਾ ਪਿੰਡ ਦਾ ਬਾਜ਼ਾਰ 'ਚ ਖੇੜਾ ਹੈ, ਉੱਥੇ ਅੱਗੇ ਸਾਊਂਡ ਬਿਲਕੁਲ ਨਹੀਂ ਸੁਣਾਈ ਦੇ ਰਿਹਾ। ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੈਕਸ ਦੇ ਵਿੱਚ ਸਾਰੀ ਰਾਤ ਲਾਊਡ ਸਪੀਕਰ ਚੱਲਦੇ ਆ, ਮੈਕਸ 'ਚ ਹੁਣ ਪਾਰਟੀ ਚੱਲ ਰਹੀ ਹੈ ਜੀ। ਹਾਂ, 3-4 ਦਿਨਾਂ ਦਾ ਖੇਲ ਚੱਲ ਰਿਹਾ ਇਹਨਾਂ ਦਾ ਆਪਣਾ, ਉੱਥੇ ਕੋਈ ਰੋਕ ਨਹੀਂ ਹੈ ਕਿ ਉੱਥੋਂ ਪ੍ਰਸ਼ਾਸਨ ਨੂੰ ਕੁਛ ਹੋਇਆ ਵਾ ਕੰਮ ਕਰ, ਕੁਛ ਪਤਾ ਤਾਂ ਲੱਗਿਆ ਨਾ, ਸੈਟਿੰਗਾਂ ਕੁਛ ਹੋਈਆਂ ਵੀ ਆ, ਉੱਥੇ ਡੀਜੇ ਚੱਲ ਰਿਹਾ, ਸਾਊਂਡ 'ਚ ਹਰ ਇੱਕ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ, ਉਹਨੂੰ ਕੋਈ ਰੋਕ ਟੋਕ ਨਹੀਂ ਹੈ।
ਅਮੈਕਸ 'ਚ ਕਿਆ ਵਿਆਹ ਨਹੀਂ ਹੁੰਦਾ ਜੀ, ਚੰਡੀਗੜ੍ਹ ਇੱਥੇ ਇੱਕੋ ਸੀਟ 'ਚ ਕਿਆ ਵਿਆਹ ਨਹੀਂ ਹੁੰਦਾ, ਉਹ ਤਾਂ ਅਸੀਂ ਸੁਣਦੇ ਹਾਂ, ਅਸੀਂ ਸੈਰ ਕਰਨ ਜਾਂਦੇ ਹਾਂ ਰੋਜ਼, ਉਹ ਤਾਂ ਸਾਊਂਡ ਚੱਲਦੀ ਹੁੰਦੀ, ਕਿਸੇ ਨਾ ਕਿਸੇ ਕੇ ਵਿਆਹ ਇੱਕ ਇੱਕ ਵੱਜ ਜਾਂਦਾ ਹੈ। ਜਦੋਂ ਤੁਹਾਡੇ ਇੱਥੇ ਸਪੀਕਰ ਬੰਦ ਕਰਾਉਣਾ ਹੈ ਉਸ ਟਾਈਮ ਜਗਰਾਤਾ ਜ਼ਿਆਦਾ ਸੀ ਕਿ ਮੰਦਰ ਦੇ ਵਿੱਚ? ਖਾਟੂ ਸ਼ਾਮ ਦੀ ਜਾਗਰਣ 'ਚ ਰਹਿੰਦਾ, ਚੌਂਕੀ ਦੀ ਇਹ 12 ਵਜੇ ਤੱਕ ਦੀ, 9:30 ਵਜੇ ਆ ਕੇ ਸਪੀਕਰ ਬੰਦ ਕਰਾਤੇ। ਠੀਕ ਹੈ, ਸਾਡਾ ਜਿਹੜਾ ਜਾਗਰਣ ਹੈ ਤੁਹਾਨੂੰ ਵੀ ਪਤਾ ਹੈ 10 ਵਜੇ ਤਾਂ ਸ਼ੁਰੂ ਹੁੰਦਾ ਹੈ ਜੀ, ਉਹ ਜਿਹੜਾ ਹੈ ਸਾਰੀ ਰਾਤ ਦਾ ਚੱਲਣਾ ਜਾਗਰਣ। ਹੁਣ ਉਸ 'ਚੋਂ ਆਪਾਂ ਸਿੰਗਰ ਬਾਹਰ ਤੋਂ ਬੁਲਾਇਆ ਹੋਇਆ, ਜਦ ਨੂੰ ਸਿੰਗਰ ਆਇਆ ਜਦ ਨੂੰ ਸਾਊਂਡ ਬੰਦ ਕਰਵਾਤੀ, ਇਹ ਜਿਹੜਾ ਚਾਹੀਦਾ। ਪਹਿਲਾਂ ਤੁਹਾਨੂੰ ਇਹਨਾਂ ਨੇ ਕੋਈ ਨੋਟਿਸ ਦਿੱਤਾ ਵੀ ਹਾਂ ਅਸੀਂ ਆ ਕੇ ਬੰਦ ਕਰਾ ਦੂੰਗੇ? ਨਹੀਂ ਜੀ, ਇਸ ਤੋਂ ਪਹਿਲਾਂ ਸਾਨੂੰ ਕੋਈ ਉਹ ਨਹੀਂ ਸੀਗਾ, ਵੀ ਹਾਂ ਅਸੀਂ 10 ਵਜੇ ਤੱਕ ਇੱਥੇ ਅਲਾਊਡ ਕੀਤਾ ਹੋਇਆ ਇਹ ਵੀ ਤੁਸੀਂ ਜਾਗਰਣ ਹੈ ਜਿਹੜਾ ਸਾਰੀ ਰਾਤ ਦਾ ਹੀ ਹੁੰਦਾ ਹੈ, ਇਹ ਤਾਂ ਹੈਰੀ ਵੀ 10 ਵਜੇ ਆਪਾਂ ਜਾਗਰਣ ਬੰਦ ਕਰ ਦਈਏ, ਜਾਗਰਣ ਤਾਂ ਸਾਰੀ ਰਾਤ ਚੱਲਣਾ ਹੈ, ਸਾਨੂੰ ਉਹਨਾਂ ਨੇ 10 ਵਜੇ ਕਿਹਾ ਤਾਂ ਵੀ ਬੰਦ ਕਰੋ ਸਾਊਂਡ। ਹੁਣ ਉਸ ਤੋਂ ਜਿਹੜਾ ਬਾਹਰ ਤੋਂ ਸਿੰਗਰ ਆਇਆ ਵਾ ਉਹ ਕਿਆ ਕਰੂਗਾ? ਤੁਹਾਨੂੰ ਪਹਿਲਾਂ ਰੋਕਣੇ ਤੇ ਪਹਿਲਾਂ ਬੰਦ ਕਰਾਉਣੇ ਤੇ ਪਹਿਲਾਂ ਤੁਹਾਨੂੰ ਉਹਨੇ ਦੱਸਿਆ, ਉਹਨਾਂ ਨੇ ਪੁਲਿਸ ਵਾਲੇ ਨੇ 1 ਦਿਨ ਪਹਿਲਾਂ 2 ਦਿਨ ਪਹਿਲਾਂ ਦੱਸਿਆ ਵੀ ਭਾਈ ਅਸੀਂ ਬੰਦ ਕਰਾ ਦੇਣਾ? ਸਾਡਾ ਤਾਂ 1 ਹਫ਼ਤੇ ਤੋਂ ਪਹਿਲਾਂ ਪ੍ਰੋਗਰਾਮ ਚੱਲ ਰਿਹਾ ਸੀ, ਭਾਗਵਤ ਚੱਲੀ ਹੈ, ਹੁਣ ਸਾਡਾ ਲਾਸਟ ਦਿਨ ਸੀਗਾ ਉਸ ਦਿਨ ਪ੍ਰੋਗਰਾਮ, ਹੁਣ ਸਾਡਾ ਤਾਂ ਮਹੀਨੇ 'ਚ ਹਰ ਮਹੀਨੇ ਹੀ ਹੁੰਦਾ ਹੈ ਖਾਟੂ ਸ਼ਾਮ ਦਾ ਪ੍ਰੋਗਰਾਮ, ਹਰ ਮਹੀਨੇ ਹੁੰਦਾ ਹੈ ਹੀ ਰਹਿਣਾ ਹੈ, ਉਹ ਚੱਲਦਾ ਰਹਿਣਾ। ਹੁਣ ਆਪਾਂ ਦੇਖੋ ਆਪਾਂ ਗਲਤ ਰਸਤੇ 'ਤੇ ਜਾ ਰਹੀ ਰਹੇ, ਬੱਚਿਆਂ ਨੂੰ ਨਸ਼ਾ ਤੋਂ ਬਚਾ ਕੇ ਜੇ ਆਪਣੇ ਕਿਲੇ ਜੋੜ ਰਹੇ ਹੈ ਤਾਂ ਇਸ 'ਚ ਸਾਡੀ ਕੋਈ ਗਲਤੀ ਨਹੀਂ ਹੈ, ਹੁਣ ਸਾਡੇ ਨਾਲ 50-60 ਮੁੰਡੇ ਜੁੜੇ ਹੋਏ ਹੈ, ਜੇ ਆਪਾਂ ਉਹਨਾਂ ਨੂੰ ਨਸ਼ਾ ਤੋਂ ਬਚਾ ਰਹੇ ਹੈ, ਨਸ਼ਾ ਤੋਂ ਬਚ ਕੇ ਉਹ ਸਾਡੇ ਨਾਲ ਸੇਵਾ 'ਚ ਲੱਗੇ ਹੋਏ ਹੈ, ਕੋਈ ਗਲਤ ਥੋੜ੍ਹੀ ਹੈ ਇਸ 'ਚ। ਹੁਣ ਦੇਖੋ ਗੁਰਦੁਆਰਾ ਸਾਹਿਬ 'ਚ ਚੱਲਦਾ ਹੈ ਕੀਰਤਨ ਚੱਲਦਾ ਹੈ, ਜਿਹੜੇ ਬਜ਼ੁਰਗ ਹੈ ਹੁਣ ਘਰ ਤੋਂ ਨਹੀਂ ਚੱਲ ਕੇ ਆ ਸਕਦੇ, ਜੇ ਉਹਨਾਂ ਦੇ ਕੰਨਾਂ 'ਚ ਪਰਮਾਤਮਾ ਦਾ ਨਾਮ ਪੈ ਜਾਵੇ ਤਾਂ ਇਸ ਤੋਂ ਬੜੀ ਗੱਲ ਕਿਆ ਹੈ। ਹੁਣ ਵੱਡਾ ਇੱਥੇ ਪਿੰਡਾਂ ਦਾ ਇਕੱਠ ਹੋਇਆ ਕਿ ਤੁਹਾਨੂੰ ਕਿਸੇ ਨੇ ਫੋਨ ਕਰਿਆ ਕਿ ਤੁਸੀਂ ਆਪੇ ਆਏ ਇੱਥੇ? ਨਹੀਂ, ਹੁਣ ਸਾਨੂੰ ਆਏ ਆਪਾਂ ਆਪੇ ਆ ਕੇ ਸਾਰੇ ਇਕੱਠੇ ਹੋ ਗਏ, ਜਿੱਦਾਂ ਪਤਾ ਲੱਗੀ ਜਾ ਰਿਹਾ। ਆਪਾਂ ਤਾਂ ਇਹੀ ਚਾਹੁੰਦੇ ਵੀ ਦੇਖੋ ਪਰਮਾਤਮਾ ਦਾ ਨਾਮ ਹੈ, ਸਾਰੇ ਪਾਸੇ ਪਰਮਾਤਮਾ ਦਾ ਨਾਮ ਚਾਹੀਦਾ ਹੈ। ਹੁਣ ਜਿਹੜਾ ਬਜ਼ੁਰਗ ਹੈ ਕੋਈ ਵੀ ਨਹੀਂ ਚੱਲ ਕੇ ਘਰ ਤੋਂ ਆ ਸਕਦਾ, ਜੇ ਉਸ 'ਤੇ ਸਪੀਕਰਾਂ ਦੇ ਥਰੂ ਪਰਮਾਤਮਾ ਦਾ ਨਾਮ ਕੰਨਾਂ 'ਚ ਪੈ ਰਿਹਾ ਹੈ। ਹੁਣ ਬੱਚਿਆਂ ਨੂੰ ਹੈ ਕੋਈ ਮਾੜੀ ਆਦਤ ਥੋੜ੍ਹੀ ਪੈ ਰਹੀ ਹੈ, ਬੱਚਿਆਂ ਨੂੰ ਵੀ ਪਾਠ ਕਰਦੇ ਬੱਚੇ ਆਉਂਦੇ ਹੈ, ਇਹ ਸਵੇਰੇ ਸ਼ਾਮ ਤਾਂ ਇਹ ਚਾਹੀਦੀ ਹੈ ਪਰਮੇਸ਼ਰ। ਕੋਈ ਵੀ ਕੰਮ ਹੈ 12 ਵਜੇ ਤੱਕ ਤਾਂ ਘੱਟੋ ਘੱਟ ਮਿਲਣਾ ਚਾਹੀਦੀ ਹੈ। ਸਵੇਰੇ ਤੜਕੇ 4 ਵਜੇ ਕਹਿੰਦੇ ਕਹਿੰਦੇ ਆਪਾਂ ਗੁਰਬਾਣੀ ਸੁਣਨੀ ਆ ਕੁਛ ਵੀ, ਇਹ ਤੜਕੇ 4 ਵਜੇ ਹੀ ਹੋਊਗਾ ਪ੍ਰੋਗਰਾਮ, ਉਹਦੀ ਆਵਾਜ਼ ਜਾਂ ਕੰਨਾਂ ਪਊਗੀ ਤਾਂ ਹੀ ਦਿਨ ਚੜੂ ਸਾਡਾ, ਸਾਨੂੰ ਪਤਾ ਲੱਗਣਾ ਇਸ ਬਾਰੇ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਅੱਜ ਪਿੰਡਾਂ ਦੇ ਲੋਕ ਇਕੱਠੇ ਹੋਏ, ਕਈ ਪਿੰਡਾਂ ਦੇ ਲੋਕ ਜੋ ਇਕੱਠੇ ਹੋਏ ਨੇ, ਸੋ ਗੱਲਬਾਤ ਵੀ ਕਰ ਰਹੇ ਹਾਂ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਜੋ ਲੋਕਾਂ ਦਾ ਜੋ ਸਪੀਕਰ ਲਾਊਡ ਸਪੀਕਰ ਹੈ ਗੁਰਦੁਆਰਿਆਂ ਦੇ ਮੰਦਰਾਂ ਦੇ ਵਿੱਚ ਬੰਦ ਕਰਵਾਏ, ਜਦੋਂ ਸਰਪੰਚ ਵੀ ਸਾਡੇ ਨਾਲ ਜੁੜੇ ਆ, ਗੱਲਬਾਤ ਵੀ ਕਰਾਂਗੇ। ਸਰਪੰਚ ਸਾਹਿਬ ਕਿਹੜੇ ਪਿੰਡ ਤੋਂ ਤੁਸੀਂ? ਫਿਰੋਜ਼ਪੁਰ ਬੰਗਰ ਤੋਂ ਜੀ। ਅੱਛਾ, ਫਿਰੋਜ਼ਪੁਰ ਤੋਂ। ਅੱਛਾ, ਕਿੰਨੇ ਸਮੇਂ ਤੋਂ ਜੋ ਇਹ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ? ਇਹ ਪਰੇਸ਼ਾਨੀ ਤਾਂ ਸਾਨੂੰ ਇਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ, ਪਰ ਹੁਣ ਜਿੱਦਣ ਦੇ ਆਪਣੇ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਹੈ 1-2 ਦਿਨ ਤੇ ਇਹਨਾਂ ਨੇ ਹੁਣ ਕਿਹਾ ਹੈ ਸਾਨੂੰ, ਬਕਾਇਦਾ ਸਵੇਰਿਓਂ 4:15-4 ਵਜੇ ਸਾਡੇ ਪਾਠ ਹੋ ਰਿਹਾ ਤਾ, ਇਹ ਆ ਕੇ ਕਹਿੰਦੇ ਆਪਣੇ ਲਾਊਡ ਸਪੀਕਰ ਬੰਦ ਕਰ ਲਓ, ਵੀ ਇਹ ਤੁਸੀਂ ਜ਼ਿਆਦਾ ਆਵਾਜ਼ 'ਚ ਚਲਾ ਨਹੀਂ ਸਕਦੇ, ਆਪਣੇ 100 ਮੀਟਰ ਦੇ ਦਾਇਰੇ 'ਚ ਰੱਖੋ। ਅਸੀਂ ਆਹੀ ਚੀਜ਼ ਕਹਿੰਦੇ ਹਾਂ, ਗੁਰਬਾਣੀ ਦਾ ਸਭ ਦੇ ਸੁਣਨਯੋਗ ਹੈ, ਇਹ ਕਿਹੜੇ ਐਂ ਹੈ, ਕੋਈ ਪ੍ਰਚਾਰ ਇਹੋ ਜਿਹਾ ਤਾਂ ਹੈ ਨਹੀਂ ਵੀ ਕੋਈ ਸੁਣੇ ਨਾ, ਇਹਨਾਂ ਨੂੰ ਪਤਾ ਨਹੀਂ ਕਿਆ ਗੱਲ ਹੈ, ਇਹ ਕਹਿੰਦੇ ਵੀ ਇਹ ਪ੍ਰਚਾਰ ਆਪਣਾ ਤੁਸੀਂ 100 ਮੀਟਰ ਦੇ ਦਾਇਰੇ 'ਚ ਕਰੋ। ਅਸੀਂ ਆਹੀ ਰਿਕੁਐਸਟ ਕਰਦੇ ਹਾਂ ਵੀ ਇਹਦਾ ਸਾਨੂੰ ਪ੍ਰਚਾਰ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਅਧਿਕਾਰ ਦਿੱਤਾ ਜਾਵੇ। ਜਦੋਂ ਪਹਿਲਾਂ ਕੰਪਨੀਆਂ ਇੱਥੇ ਹੈ ਨਹੀਂ ਸੀ,
ਤਾਂ ਪਹਿਲਾਂ ਵੀ ਸਪੀਕਰ ਚੱਲਦੇ ਸੀ, ਕੀ ਲੱਗਦਾ ਵੀ ਕੰਪਨੀਆਂ ਦੇ ਆਉਣ ਕਰਕੇ ਇੱਥੇ ਸਪੀਕਰਾਂ ਨੂੰ ਬੰਦ ਕੀਤਾ ਜਾ ਰਿਹਾ? ਇਹ ਕੰਪਨੀਆਂ ਦਾ ਆਉਣ ਕਰਕੇ ਬੰਦ ਕੀਤਾ ਜਾ ਰਿਹਾ। ਉਸ ਤੋਂ ਪਹਿਲਾਂ ਤਾਂ ਇਹ ਸਾਰੇ ਸਪੀਕਰ ਜਿਵੇਂ ਪਹਿਲਾਂ ਚੱਲਦੇ ਆ ਰਹੇ ਸਾਲਾਂ ਤੋਂ ਉਵੇਂ ਚੱਲਦੇ ਸੀ। ਅੱਛਾ। ਜਦ ਤੋਂ ਇਹ ਹੁਣ ਨਵੀਂ ਚੰਡੀਗੜ੍ਹ ਆ ਗਈ ਇੱਥੇ, ਉਦੋਂ ਤੋਂ ਇਹਨਾਂ ਨੇ ਇਹਨੂੰ ਇਸ਼ੂ ਬਣਾ ਲਿਆ ਕਿ ਸ਼ਹਿਰ ਬਣ ਗਿਆ, ਹੁਣ ਤੁਸੀਂ ਆਪਣੇ ਸਪੀਕਰ ਬੰਦ ਕਰੋ। ਕੀ ਲੱਗਦਾ ਕਿ ਵੱਡੇ ਪੈਸੇ ਵਾਲੇ ਨੂੰ ਸਪੋਰਟ ਕਰ ਰਹੇ ਆ ਪੁਲਿਸ ਵਾਲੇ? ਹਾਂ ਬਿਲਕੁਲ, ਇਹ ਉਹਨਾਂ ਨੂੰ ਸਪੋਰਟ ਕਰ ਰਹੇ ਜੀ। ਹਾਂਜੀ, ਪਿੰਡਾਂ ਨੂੰ ਹੁਣ ਅਣਗੌਲਿਆ ਕਰ ਰਹੇ, ਸ਼ਹਿਰਾਂ ਨੂੰ ਤਰਜੀਹ ਦੇ ਰਹੇ। ਹਾਂਜੀ। ਅੱਛਾ, ਅੱਗੇ ਕੀ ਕਾਰਵਾਈ ਕਰੋਗੇ? ਮੰਨ ਲਓ ਵੀ ਹੁਣ ਪੁਲਿਸ ਵਾਲੇ ਨਾਲ ਤੁਹਾਡੀ ਕੀ ਗੱਲ ਹੋਈ ਆ? ਹੁਣ ਹਲੇ ਤਾਂ ਇਹ ਕਹਿੰਦੇ ਵੀ ਸਾਡੇ ਜਿਹੜਾ SHO ਗਏ ਹੋਏ ਕਿਤੇ, ਉਹ ਆਉਂਦੇ ਥੋੜ੍ਹੀ ਦੇਰ ਤੱਕ, ਜਦੋਂ ਆਉਂਗੇ ਕਹਿੰਦੇ ਤੁਸੀਂ ਉਹਨਾਂ ਨਾਲ ਗੱਲ ਕਰੋ, ਜੇਕਰ ਸਾਡੀ ਇੱਥੇ ਸੁਣਵਾਈ ਨਹੀਂ ਹੋਈ ਅਸੀਂ ਅੱਗੇ ਜਾਵਾਂਗੇ। ਠੀਕ ਹੈ, ਵੀ ਕਦ ਤੱਕ ਆਉਣਗੇ? ਅੱਜ ਤੁਸੀਂ ਇੱਥੇ ਗੱਲਬਾਤ ਕਰਕੇ ਜਾਓਗੇ, ਕੱਲ੍ਹ ਨੂੰ ਫਿਰ ਕੱਲ੍ਹ 'ਤੇ ਰੱਖੂਗੇ? ਅਸੀਂ ਹੁਣ ਅੱਧਾ ਘੰਟਾ ਰੁਕੂਗੇ ਜੀ, ਅੱਧੇ ਘੰਟੇ ਤੋਂ ਉਹਨੇ ਸਾਨੂੰ ਟਾਈਮ ਦਿਆ, ਅੱਧੇ ਘੰਟੇ ਤੱਕ ਕਹਿੰਦੇ ਉਹ ਆਉਣਗੇ, ਤੁਸੀਂ ਗੱਲ ਕਰਕੇ ਜਾਓ ਜੀ। ਠੀਕ ਹੈ ਜੀ। ਹਾਂਜੀ, ਤੁਸੀਂ ਕਿਹੜੇ ਪਿੰਡ ਤੋਂ? ਜੀ ਹਾਂਜੀ, ਭਰੌਂਜੇ ਤੋਂ। ਹਾਂਜੀ, ਤੁਹਾਨੂੰ ਕਿੰਨੇ ਟਾਈਮ 'ਤੇ ਆ ਰਹੀ ਜੀ ਪਰੇਸ਼ਾਨੀ ਹੈ? ਸਾਨੂੰ ਤਕਰੀਬਨ ਸਾਲ ਡੇਢ ਸਾਲ ਹੋ ਗਿਆ ਜੀ। ਅੱਛਾ। ਹਾਂਜੀ, ਅਤੇ ਕਿਹੜੇ ਟਾਈਮ ਆਉਂਦੇ ਜੀ ਪੁਲਿਸ ਵਾਲੇ? ਪੁਲਿਸ ਵਾਲੇ ਜਦ ਤੜਕੇ ਨੂੰ 4 ਵਜੇ ਸਪੀਕਰ ਲੱਗਦਾ ਜੀ, ਜਦੇ ਆ ਜਾਂਦੇ 2 ਮਿੰਟ ਬਾਅਦ, ਸ਼ਾਮ ਨੂੰ ਲੱਗਦਾ ਸ਼ਾਮ ਨੂੰ ਆ ਜਾਂਦੇ ਜੀ। ਅੱਛਾ, ਉਹ ਚੱਲਦੇ ਪਾਠ ਦੇ ਵਿੱਚ ਸਪੀਕਰ ਬੰਦ ਕਰਾ ਕੇ ਜਾਂਦੇ ਕਿ ਸ਼ੁਰੂ ਹੋਣ ਤੋਂ ਪਹਿਲਾਂ ਬੰਦ ਕਰਾ ਕੇ ਜਾਂਦੇ ਜੀ? ਚੱਲਦੇ ਵਿੱਚ, ਚੱਲਦੇ ਪਾਠ ਵਿੱਚ ਬੰਦ ਕਰਾਉਂਦੇ ਜੀ। ਬਾਕੀ ਆ ਸਾਡੇ ਲਾ ਕੇ ਕ੍ਰਿਸਚਨ ਉਹਨਾਂ ਦਾ ਮੈਕਸ ਵਾਲਿਆਂ ਦਾ ਚੱਲ ਰਿਹਾ ਜੀ ਪ੍ਰੋਗਰਾਮ, ਸਾਰੀ ਰਾਤ ਸਾਨੂੰ ਸੌਣੇ ਦਾ ਔਖਾ ਕਰਿਆ ਪਿਆ ਉਹਨਾਂ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਹੈ ਜੀ। 12-12 ਵਜੇ ਤੱਕ ਟਰੈਕਟਰਾਂ ਪਰ, ਸੜਕਾਂ ਪਰ ਡੈੱਕ ਲੱਗੇ ਹੋਏ, ਡੱਡੇ ਜਾਂਦੇ, ਉਹਨਾਂ ਨੂੰ ਕੋਈ ਰੋਕ ਨਹੀਂ ਹੈ, ਗੁਰਦੁਆਰਿਆਂ ਨੂੰ ਇਕੱਲਿਆਂ ਨੂੰ ਰੋਕ ਹੈ ਜੀ। ਸੋ ਲੋਕਾਂ ਦਾ ਕਹਿਣਾ ਹੈ ਕਿ ਕੰਪਨੀ ਦੇ ਵੱਲੋਂ ਵੱਡੇ ਵੱਡੇ ਸਪੀਕਰ ਉੱਚੀ ਆਵਾਜ਼ ਦੇ ਵਿੱਚ ਲਗਾਏ ਜਾਂਦੇ ਆ, ਪਰ ਕੰਪਨੀ ਵਾਲਿਆਂ ਨੂੰ ਰੋਕਿਆ ਨਹੀਂ ਜਾਂਦਾ ਹੈ, ਸਾਰੀ ਰਾਤ ਵੀ ਉਹਨਾਂ ਦੇ ਸਪੀਕਰ ਚੱਲਦੇ ਆ। ਪਰ ਜਦੋਂ ਸਵੇਰੇ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਪਾਠ ਕਰਨਾ ਹੁੰਦਾ ਹੈ, ਉਸੀ ਟਾਈਮ ਪੁਲਿਸ ਵਾਲੇ ਆ ਕੇ ਇਹਨਾਂ ਨੂੰ ਰੋਕਦੇ ਆ, ਅਤੇ ਕਈ ਸਾਲਾਂ ਤੋਂ ਇਹ ਕੰਮ ਚੱਲਦਾ ਆ ਰਿਹਾ। ਸੋ ਹੋਰ ਵੀ ਕਈ ਪਿੰਡ ਇੱਥੇ ਇਕੱਠੇ ਹੋ ਕੇ ਆਏ ਆ, ਗੱਲਬਾਤ ਵੀ ਕਰੇ, ਕਈ ਪਿੰਡਾਂ ਦੇ ਸਰਪੰਚ ਨੌਜਵਾਨ ਅੱਜ ਇੱਥੇ ਥਾਣੇ ਦਾ ਘਿਰਾਓ ਕੀਤਾ ਹੈ ਵੱਡੀ ਤਾਦਾਦ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਬਾਬਾ ਜੀ, ਤੁਸੀਂ ਕਿਹੜੇ ਪਿੰਡ ਦੇ ਆ? ਭੜੌਂਜੀ ਦੇ ਨਾਲੇ ਆ ਜੀ, ਇਹਨਾਂ ਦੇ ਨਾਲੇ ਆ। ਹੋਰ ਕਿਹੜੇ ਕਿਹੜੇ ਪਿੰਡ ਆਏ ਵੀ ਜੀ ਇੱਥੇ? ਸਲਾਮਤਪੁਰ ਹੈ ਜੀ, ਸਲਾਮਤਪੁਰ ਹੈ, ਭੜੌਂਜੀਆਂ, ਫਿਰੋਜ਼ਪੁਰ ਹੈ, ਪੜੌਲ ਹੈ। ਅੱਛਾ ਜੀ, ਚਾਰ ਪਿੰਡਾਂ ਦੇ? ਚਾਰ ਪਿੰਡਾਂ ਦੇ ਜੀ। ਹਾਂਜੀ, ਮੁੱਲਾਂਪੁਰ ਵੀ ਨਾਲੇ ਆ ਜੀ, ਮੁੱਲਾਂਪੁਰ ਦੇ ਵੀ ਆਏ ਹੋਏ। ਕੀ ਕਹਿਣਾ ਚਾਹੁੰਦੇ ਤੁਸੀਂ? ਇਹੀ ਕਹਿਣਾ ਚਾਹੁੰਦੇ ਵੀ ਸਾਡੇ ਜੋ ਆਵਾਜ਼ ਆ ਗੁਰੂ ਦੀ ਬਾਣੀ ਸਾਨੂੰ ਪੜ੍ਹਨੀ ਸੱਚੀ ਜਾਵੇ, ਆਜ਼ਾਦ ਹੋਣੀ ਚਾਹੀਦੀ ਬਸ। ਹਾਂਜੀ, ਹੋਰ ਕੋਈ ਨਹੀਂ? ਜਿੱਦਾਂ ਹੁਣ ਪੁਲਿਸ ਵਾਲੇ ਮੰਨ ਲਓ ਵੀ ਹੁਣ ਤੁਸੀਂ ਇੱਥੇ ਇਕੱਠੇ ਹੋ ਕੇ ਆਏ ਪਿੰਡ ਦੇ ਸਾਰੇ ਬੰਦੇ, ਹੋਰ ਕਈ ਪਿੰਡਾਂ ਦੇ ਆਏ ਇੱਥੇ, ਤਾਂ ਤੁਹਾਡੀ ਸੁਣਵਾਈ ਨਾ ਹੋਈ ਫਿਰ ਕੀ ਕਰੋਗੇ? ਕੋਈ ਨਹੀਂ, ਗਾਹਾਂ ਸੋਚੂਗਾ ਉਹਦੇ ਬਾਰੇ, ਫਿਰ ਉਹਦੇ ਗਾਹਾਂ ਵੀ ਕਿਆ ਸਾਨੂੰ ਕਿਆ ਕਰੀਏ ਕਿਆ ਨਾ ਕਰੀਏ। ਕਿਹੜੇ ਪਿੰਡ ਦੇ ਜੀ? ਅਸੀਂ ਪੜੌਲ ਤੋਂ ਹਾਂ ਜੀ, ਜੋ ਬਾਣੀ ਚੱਲ ਰਹੀ ਹੈ ਉਹ ਸਪੀਕਰ ਇਸ ਤਰ੍ਹਾਂ ਚੱਲੋਗੇ, ਅਸੀਂ ਅੱਧਾ ਘੰਟਾ ਸਵੇਰੇ ਆ, 1.25 ਘੰਟਾ ਸ਼ਾਮ ਨੂੰ ਹੈ, ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਹਰ ਕੰਮ ਜਿੱਦਾਂ ਹੁੰਦਾ ਸਾਡਾ ਸਪੀਕਰ ਦੇ ਆਧਾਰ 'ਤੇ ਹੁੰਦਾ, ਹਰ ਕੰਮ ਦੀ ਅਨਾਊਂਸਮੈਂਟ ਹੁੰਦੀ ਹੈ, ਅਸੀਂ ਉਹ ਸਪੀਕਰ ਵਾਲਿਆਂ ਨੂੰ ਸਾਨੂੰ ਰੋਕਿਓ, ਠੀਕ ਹੈ, ਬਾਕੀ ਜਿਹਨੂੰ ਤਕਲੀਫ ਹੈ ਸਾਡੇ ਪਾਸ ਸ਼ਿਕਾਇਤ ਵਾਲੇ ਨੂੰ ਸਾਹਮਣੇ ਲਿਆਓ, ਇਹ ਵੀ ਸਾਨੂੰ ਜ਼ਰੂਰੀ ਹੈ। ਹਰ ਵਾਰੀ ਸ਼ਿਕਾਇਤ ਕਰ ਦਿੰਦਾ ਬੰਦਾ, ਇਹ ਦੱਸਦੇ ਹੈ ਨਹੀਂ ਵੀ ਕਿਹਨਾਂ ਸ਼ਿਕਾਇਤ ਕਰੀ ਕਿਹਨਾਂ ਨਹੀਂ, ਕਿਹਨੂੰ ਤਕਲੀਫ ਹੈ। ਹੁਣ ਤੁਸੀਂ ਅੰਦਰ ਗਏ ਸੀ, ਕੀ ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਕਿਹਾ? ਤੁਹਾਨੂੰ ਕਹਿੰਦੇ SHO ਸਾਹਿਬ ਮੌਜੂਦ ਨਹੀਂ ਹੈ, ਔਰ SDM ਕੋਲ ਮੀਟਿੰਗ 'ਚ ਬੈਠੇ ਹਾਂ, ਤੁਸੀਂ ਅੱਧਾ ਘੰਟਾ ਵੇਟ ਕਰੋ, ਅੱਧੇ ਘੰਟੇ ਬਾਅਦ ਤੁਹਾਡੀ SHO ਸਾਹਿਬ। ਇਸ ਵੇਲੇ ਮੌਜੂਦ ਹੈ ਜੀ ਮੁੱਲਾਂਪੁਰ ਥਾਣਾ, ਕਈ ਪਿੰਡਾਂ ਦੇ ਲੋਕ ਅੱਜ ਇੱਥੇ ਥਾਣੇ ਦੇ ਵਿੱਚ ਇਕੱਠੇ ਹੋ ਕੇ ਆਏ ਸੀ ਥਾਣੇ ਦੇ ਵਿੱਚ, ਜੋ ਜਿਨ੍ਹਾਂ ਦਾ ਕਹਿਣਾ ਸੀ ਕਿ ਪਿੰਡਾਂ ਦੇ ਵਿੱਚ ਪੁਲਿਸ ਦੇ ਵੱਲੋਂ ਲਾਊਡ ਸਪੀਕਰ ਬੰਦ ਕਰਾਏ ਜਾਂਦੇ, ਜਿਹਦੇ ਸਿਲਸਿਲੇ ਦੇ ਵਿੱਚ ਸਾਡੇ ਨਾਲ SHO ਸਤਿੰਦਰ ਸਿੰਘ ਜੀ ਸਾਡੇ ਨਾਲ ਹੈ। ਸਰ, ਅੱਜ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਸੀ,
ਤੇ ਕੀ ਬਣਿਆ ਜੀ? ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਸੀਗੇ ਜੀ। ਇਹਨਾਂ ਦਾ ਇਹ ਰੋਸ ਸੀਗਾ ਕਿ ਵੀ ਜਿਹੜੀ ਪੁਲਿਸ ਹੈ ਵੀ ਸਾਡੇ 'ਤੇ ਜਿਹੜੇ ਅਸੀਂ ਲਾਊਡ ਸਪੀਕਰ ਲਾਉਂਦੇ ਹਾਂ ਜਾਂ ਵਿਆਹ ਸਮਾਗਮ 'ਤੇ DJ ਲਾਉਂਦੇ ਹਾਂ ਉੱਚੀ ਆਵਾਜ਼ਾਂ ਦੇ ਵਿੱਚ, ਵੀ ਜਾਂ ਕਿਸੇ ਧਾਰਮਿਕ ਅਦਾਰੇ ਦੇ ਉੱਤੇ ਬਹੁਤ ਉੱਚੀ ਆਵਾਜ਼ 'ਚ ਲਾਉਂਦੇ ਹਾਂ ਵੀ ਉਹਨੂੰ ਬੰਦ ਕਰਾਉਂਦੀ ਹੈ, ਅਤੇ ਉਹ ਸਾਰੇ ਪਿੰਡ ਵਾਲਿਆਂ ਨੂੰ ਦੱਸਿਆ ਗਿਆ ਕਿ ਵੀ ਇਹ ਮਾਨਯੋਗ ਹਾਈਕੋਰਟ ਦੇ ਹੁਕਮ ਨੇ ਵੀ ਆਹ ਜਿਹੜੀ ਆਵਾਜ਼ ਹੈ ਨਿਰਧਾਰਿਤ ਜਿਹੜੀ DB ਦੇ ਵਿੱਚ ਹੀ ਰਹਿਣੀ ਚਾਹੀਦੀ ਹੈ, ਅਤੇ ਜਿਹੜਾ ਸਮਾਂ ਨਿਰਧਾਰਿਤ ਕੀਤਾ ਗਿਆ ਉਹ ਸਮੇਂ ਦੌਰਾਨ ਉਹ ਦੱਸਿਆ ਗਿਆ ਵੀ ਇੰਨੀ ਸਾਊਂਡ ਦੇ ਵਿੱਚ ਹੀ ਆਵਾਜ਼ ਚੱਲ ਸਕਦੀ ਹੈ, ਜਿਹੜੇ ਕਿ ਸਾਰੇ ਲੋਕ ਸਾਡੇ ਨਾਲ ਤਕਰੀਬਨ ਸਹਿਮਤ ਹੋ ਕੇ ਗਏ ਨੇ, ਸਾਰਿਆਂ ਨੂੰ ਜਾਣੂ ਕਰਾਇਆ ਗਿਆ। ਸਰ ਜਿੱਦਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਲਾਊਸਮੈਂਟ ਵੀ ਕਰਦੇ ਹੈ ਤਾਂ ਉਸ 'ਤੇ ਵੀ ਪੁਲਿਸ ਵਾਲੇ ਦੇ ਵੱਲੋਂ ਰੋਕ ਲਗਾਈ ਜਾਂਦੀ ਹੈ? ਮੈਂ ਤਾਂ ਤੁਹਾਨੂੰ ਆਪ ਹੀ ਸਪਸ਼ਟ ਕਰੀ ਜਾਂਦਾ ਕਿ ਅਨਾਊਂਸਮੈਂਟ ਵਾਲੀ ਗੱਲ ਤਾਂ ਮੈਂ ਤੁਹਾਡੇ ਨਾਲ ਕੀਤੀ ਨਹੀਂ, ਮੈਂ ਤਾਂ ਤੁਹਾਨੂੰ ਆਪ ਕਹਿ ਰਿਹਾ ਵੀ ਮਾਨਯੋਗ ਹਾਈਕੋਰਟ ਵੱਲੋਂ ਜੋ ਨਿਰਧਾਰਿਤ ਕੀਤਾ ਗਿਆ ਵੀ ਜਿਹੜੀ ਸਾਊਂਡ ਹੈ ਇਸ ਲੈਵਲ ਤੱਕ ਚੱਲੇਗੀ, ਉਸ ਲੈਵਲ 'ਚ ਰਹਿ ਕੇ ਕੁਛ ਵੀ ਕੀ ਕਰਿਆ ਜਾਵੇ ਤਾਂ ਉਹਦਾ ਤਾਂ ਕੋਈ ਹਰਜੀ ਨਹੀਂ ਹੈਗਾ, ਪਰ ਜਦੋਂ ਆਪਾਂ ਲੈਵਲ ਐਕਸੀਡ ਕਰ ਦਿੰਦੇ ਹਾਂ, ਹੁਣ ਜਿਵੇਂ DJ ਦੀ ਆਵਾਜ਼ ਬਹੁਤ ਉੱਚੀ ਕਰ ਦਿੱਤੀ ਜਾਂਦੀ ਹੈ ਜਾਂ ਲਾਊਡ ਸਪੀਕਰ ਦੀ ਆਵਾਜ਼ ਬਹੁਤ ਉੱਚੀ ਕਰ ਦਿੱਤੀ ਜਾਂਦੀ ਹੈ, ਉਹਦੇ ਨਾਲ ਵੀ ਕੁਛ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੁੰਦੀ ਹੈ ਅਤੇ ਕਾਫੀ ਸਿਸਟਮ ਜਿਹੜੇ ਲੋਕ ਨੇ ਉਹ ਪੜ੍ਹਾਈ ਕਰਕੇ ਇਸ ਤੋਂ ਤੰਗ ਵੀ ਆ ਜਾਂਦੇ ਨੇ, ਇਸ ਕਰਕੇ ਉਹ ਸਾਨੂੰ ਕੰਪਲੇਂਟਸ ਆਉਂਦੀਆਂ ਨੇ ਤਾਂ ਅਸੀਂ ਬੰਦ ਕਰਾਉਣ ਜਾਂਦੇ ਹਾਂ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਨੇੜੇ ਕੰਪਨੀ ਆ ਉਹ ਮੈਕਸ ਹੈ ਉਸ ਦੇ ਵਿੱਚ ਵੱਡੀ ਉੱਚੀ ਜੋ ਆਵਾਜ਼ ਦੇ ਵਿੱਚ ਉੱਥੇ ਚੱਲਦੇ ਹੈ ਪਰ ਉੱਥੇ ਪੁਲਿਸ ਵਾਲਿਆਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਮੇਰੇ ਕੋਲ ਸਾਰੇ ਲੋਕ ਬੈਠੇ ਸੀਗੇ ਬਟ ਉਹਨਾਂ ਨੇ ਆ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਉਹ ਮੈਕਸ ਦੇ ਵਿੱਚ ਕੋਈ ਉੱਚੀ ਬਿਲਡਿੰਗ ਹੈ ਉਹਦੇ 'ਚ DJ ਚੱਲਦਾ ਹੈ ਇਹ ਵੀ ਉਹ ਬੰਦ ਨਹੀਂ ਕੀਤੀ ਜਾਂਦੀ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਇੱਕ ਗੱਲ ਜ਼ਰੂਰ ਸਾਹਮਣੇ ਆਈ ਹੈ ਉਹ ਕਹਿੰਦੇ ਸੀਗੇ ਵੀ ਉੱਥੇ ਇੱਕ ਪ੍ਰੋਗਰਾਮ ਚੱਲਦਾ ਹੈ ਜਿਹਦੀ ਕਿ ਵੀ ਜਿਹੜੀ ਆਵਾਜ਼ ਹੈ ਵੀ ਉਹ ਬੰਦ ਕਰਾਈ ਜਾਵੇ, ਜੋ ਕਿ ਅਸੀਂ ਕੱਲ੍ਹ ਵੀ ਬੰਦ ਕਰਾਈ ਸੀ 10 ਵਜੇ ਅਸੀਂ ਉਹਨਾਂ ਨੂੰ ਦੱਸਿਆ ਹੋਇਆ ਵੀ 10 ਵਜੇ ਤੋਂ ਬਾਅਦ ਤੁਸੀਂ DJ ਦੀ ਆਵਾਜ਼ ਨਹੀਂ ਕਰ ਸਕਦੇ ਅਤੇ ਜਿੰਨੀ ਦੇਰ ਚੱਲਦਾ ਵੀ ਹੈ ਉਨੀ ਦੇਰ ਵੀ ਘੱਟ ਆਵਾਜ਼ ਦੇ ਵਿੱਚ ਹੀ ਚੱਲਦਾ। ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਜੀ।